एबीएन देख रहे समूह दर्शकों का हम हार्दिक स्वागत करते हैं। हम आज आपको लेकर आए हैं डीसी कार्यालय फाजिलका, जहां पर आम आदमी पार्टी द्वारा आज किसानों के हितों के लिए धरना लगाया गया। यह धरना आम आदमी पार्टी के हल्का इंचार्ज समरवीर सिंह की अगुवाई में लगाया गया। यहां पर सैकड़ों आम आदमी के कार्यकर्ता पहुंचे और आम आदमी के इंचार्ज फाजिलका के समरवीर सिंह ने क्या बताया, ये सब जानने के लिए हमारी पूरी वीडियो देखें। उनके साथ अतुल नागपाल जी ने भी किसानों के हितों के लिए आवाज उठाई। पिछले कुछ दिनों दे विच धक्के नाल लोकतंत्र नू लोकतंत्र दा कतल करके जिहड़े विधान पार्लियामेंट पास किए है, अज साडा आम आदमी पार्टी का धरना उसे बिलां दे खिलाफ है। आम आदमी पार्टी शुरू तो ही कंसिस्टेंटली ये गल कह रही है भी ये जिहड़े बिल है ये किसान विरोधी बिल है। पंजाब की जे गल करिए कल किसान विरोधी नहीं, साडे पंजाब की सारी इकोनमी ही ये नाल नुकसान होगा इकोनमी का, भावे वह छोटा व्यापारी है भावे मजदूर है, ये सारा का ही नुकसान होगा। सो असी अज किसान के नाल खड़े हैं। मान साहब ने भगवंत मान जी ने पूरे पुरजोर आवाज चकी है, पार्लीमेंट के संजय जी ने राज्यसभा आवाज चकी है। अज असी 24 तरीक नूं इत्थे धरना लाया, कल नूं असी 25 नूं जिहड़ा किसान जथेबंदियां वल्लों धरना की कॉल की गई है उहदा भी असीं समर्थन करदे हां, उहदे विच वी असीं जावांगे। असीं बिल्कुल किसान जथेबंदियां दे नाल खड़े हां। अकाली दल बीजेपी दा गठजोड़ ते हरसिमरत कौर वल्लों जिहड़ा इस्तीफा दित्ता गया, की मंनदे हो कि इस इस्तीफे नूं किस नजरिए नाल देखदे हो? देखो जी, अकाली दल हुण तिकर दा कुछ बोलिया नहीं, हुण तिकर दा अकाली दल बिल दा समर्थन करदा रहा। जदों उन्हां ने वेख लिया भी लोकां नूं इस बिल दी समझ आ गई है भी साडा जो असीं लोकां नूं मूर्ख बनाउण दी कोशिश कर रहे हां कल नहीं चलूगी, उदों उन्हां ने हरसबीबा हरसिमरत ने अस्तीफा दित्ता। हजे भी जदों पत्रकार उन्हां नूं पुछदे आ भी तुसीं इस बिल दे विरोध च अस्तीफा दित्ता, हजे भी उह गल कहिंदे वी असीं बिल दे विरोध च नहीं गए, असीं इस करके अस्तीफा दित्ता वी असीं किसानां नूं इहदे फायदे समझा नहीं सके। सो दोहरी नीति उन्हां दी हजे भी, उत्ते कुछ होर बोलदे मीडिया नूं सेंटर दे विच ते उन्हां दे वर्कर जिहड़े होर गल करदे आ, सो उन्हां दा बिल्कुल कोई स्टैंड नहीं। जे मैं कांग्रेस की गल करा, कैप्टन साहब भी जिहड़ा सेंटर दे एग्रीकल्चर मिनिस्टर ने दावा किया भी कैप्टन साहब भी उस अज तो एक साल पहला उस मीटिंग दे विच सी जिहदे विच इस बिल ते चर्चा हुई सी, उन्होंने भी प्रवानगी दित्ती सी, उन्हूं कैप्टन साहब ने भी काउंटर नहीं किया तरीके नाल। सो इन्हां दोवां बिलां दे तिन्नां बिलां दे विच इन्हां रवायती पार्टियां दा पूरा मिली भुगत सामने आ चुकी है। सिर्फ ਸਾਡੇ ਪੰਜਾਬ ਦੇ ਕਿਸਾਨਾਂ ਨੂੰ, ਹਰਿਆਣੇ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਇਹ ਮੂਰਖ ਬਣਾ ਰਹੇ। ਭਾਰਤੀ ਜਨਤਾ ਪਾਰਟੀ ਦਾ ਕੀ ਸਟੈਂਡ ਹੈ ਇਸ ਬਾਰੇ, ਤੁਹਾਡਾ ਕੀ ਕਹਿਣਾ? ਭਾਰਤੀ ਜਨਤਾ ਪਾਰਟੀ ਤਾਂ ਕਲੀਅਰ ਹੈ ਜੀ, ਕਿਸਾਨ ਵਿਰੋਧੀ ਹੈ। ਪੰਜਾਬ ਵਾਲੀ ਇਕਾਈ ਉਹਨਾਂ ਦੀ ਕੁਝ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਵੀ ਅਸੀਂ ਵੀ ਇਹ ਬਿੱਲ ਮੋਦੀ ਸਾਹਿਬ ਨੇ ਕਿਸਾਨਾਂ ਦੇ ਭਲੇ ਵਾਸਤੇ ਬਣਾਇਆ। ਮੈਂ ਪਿੱਛੇ ਜੇ ਜੈਣੀ ਸਾਹਿਬ ਨੂੰ ਵੀ ਦੋ ਤਿੰਨ ਚੈਨਲਾਂ ਦੇ ਬੋਲਦਾ ਸੁਣਿਆ, ਕੋਈ ਤਰਕ ਨਹੀਂ ਸੀ ਉਹਨਾਂ ਕੋਲੇ ਕਿਸੇ ਵੀ ਗੱਲ ਦਾ। ਤੇ ਮੈਂ ਅੱਜ ਇਹ, ਤੁਸੀਂ ਮੀਡੀਆ ਵਾਲੇ ਸਾਥੀ ਹੋ ਮੇਰੇ, ਮੈਂ ਤੁਹਾਡੇ ਰਾਹੀਂ ਅੱਜ ਇਹ ਜੈਣੀ ਸਾਹਿਬ ਤੀਕਰ ਵੀ ਗੱਲ ਪਹੁੰਚਾਉਣੀ ਚਾਹੁੰਦਾ ਵੀ ਜੇ ਉਹਨਾਂ ਨੂੰ ਬਿੱਲ ਇਹ ਲੋਕ ਪੱਖੀ ਲੱਗਦਾ ਤਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਆਉਣ, ਮੈਂ ਵੀ ਨਾਲ ਆਊਂਗਾ, ਕਿਤੇ ਵੀ ਸੱਦਾ ਦੇ ਦੇਣ, ਭਾਵੇਂ ਉਹ ਮੰਡੀ ਦੇ ਵਿੱਚ ਕਿਸਾਨਾਂ ਨੂੰ ਬੁਲਾ ਲੈਣ, ਮੈਂ ਵੀ ਆ ਜਾਊਂ, ਜੈਣੀ ਸਾਹਿਬ ਵੀ ਆ ਜਾਣਗੇ, ਚਾਹੇ ਕਿਸੇ ਆਪਣੇ ਕਿਸੇ ਚੈਨਲ ਦੇ ਨਿਊਜ਼ ਰੂਮ ਦੇ ਵਿੱਚ ਆ ਜਾਣ, ਮੈਂ ਉਹਨਾਂ ਨਾਲ ਬਹਿਸ ਕਰਨ ਲਈ ਤਿਆਰ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਉਹਨਾਂ ਨੂੰ ਇਹ ਗੱਲ ਕਹਿ ਰਿਹਾ, ਤੁਸੀਂ ਮੇਰਾ ਸੁਨੇਹਾ ਉਹਨਾਂ ਤੱਕ ਪਹੁੰਚਾਇਆ। ਕੇਂਦਰ ਸਰਕਾਰ ਦਾ ਇਹ ਕਹਿਣਾ ਵੀ MSP ਉਵੇਂ ਰਹੂਗਾ ਤੇ 50 ਰੁਪਏ ਕੁਇੰਟਲ MSP ਉਹਨੇ ਵਧਾਤਾ, ਫਿਰ ਵੀ ਇਹ ਜਾਣ ਬੁੱਝ ਕੇ ਪਾਰਟੀਆਂ ਆਪਦੀ ਰਾਜਨੀਤੀ ਚਮਕਾਉਣ ਲਈ ਕਰਦੀਆਂ, ਤੁਹਾਡਾ ਕੀ ਕਹਿਣਾ? ਦੇਖੋ ਜੀ, MSP ਹਰ ਫਸਲ ਦਾ ਮਿਲਦਾ, ਕਿਹਦਾ ਕਿਹਦਾ? ਸਿਰਫ ਕਣਕ ਦਾ ਤੇ ਪਰਮਲ ਝੋਨੇ ਦਾ। ਸਰਕਾਰ ਦੀ ਇਹ ਨੀਤੀ ਹੈ, ਦੇਖੋ ਬੜਾ ਬੜਾ ਸੋਫਿਸਟੀਕੇਟਡ ਟੌਪਿਕ ਹੈ, ਮੈਂ ਤੁਹਾਨੂੰ ਅੱਜ 2 ਮਿੰਟ ਦੇ ਵਿੱਚ ਇਹਨੂੰ ਗੱਲ ਨੂੰ ਨਹੀਂ ਸਮਝਾ ਸਕਦਾ। ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਸਰਕਾਰ ਹੌਲੀ ਹੌਲੀ ਪੱਲਾ ਛਡਾ ਰਹੀ ਹੈ ਸਰਕਾਰੀ ਖਰੀਦ ਤੋਂ। ਸਰਕਾਰ ਚਾਹੁੰਦੀ ਹੈ ਪ੍ਰਾਈਵੇਟ ਪਲੇਅਰ ਨੂੰ ਵਿੱਚ ਵਾੜ ਦਿੱਤਾ ਜਾਵੇ ਤੇ ਅਸੀਂ ਹੌਲੀ ਹੌਲੀ ਸਰਕਾਰੀ ਖਰੀਦ ਤੋਂ ਪੈਰ ਪਿੱਛੇ ਖਿੱਚ ਲਈਏ, ਕਿਉਂਕਿ ਜਿਹੜੀ ਫਸਲ ਦਾ MSP ਉਸੇ ਫਸਲ ਦਾ ਮਿਲਦਾ ਜਿਹਦੀ ਸਰਕਾਰੀ ਖਰੀਦ ਹੁੰਦੀ ਹੈ। ਸੋ ਇਹ ਮੈਂ ਤੁਹਾਨੂੰ ਕਿਹਾ ਹੀ ਹੈ ਵੀ ਜੇ ਜੈਣੀ ਸਾਹਿਬ ਆਉਣਗੇ ਮੈਂ ਦੁੱਧ ਉੱਤੇ ਪਾਣੀ ਦਾ ਪਾਣੀ ਕਰ ਦੂੰਗਾ, ਆ ਜਾਣ ਮੇਰੇ ਨਾਲ ਬਹਿਸ ਕਰ ਲੈਣ। ਅਕਾਲੀ ਦਲ ਵੱਲੋਂ ਵੀ ਜਿਹੜੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, 25 ਤਰੀਕ ਦਾ ਐਲਾਨ ਕੀਤਾ ਗਿਆ ਧਰਨਿਆਂ ਦਾ, ਕਾਂਗਰਸ ਵੱਲੋਂ ਵੀ ਜਿਹੜਾ ਪ੍ਰਦਰਸ਼ਨ ਜਾਰੀ ਨੇ, ਕੀ ਸਮਝਦੇ ਹੋ ਜੀ? ਦੇਖੋ ਜੀ, ਇਹ ਪਾਰਟੀਆਂ ਆਪਦੀ ਰਾਜਨੀਤੀ ਚਮਕਾ ਰਹੀਆਂ, ਹੋਰ ਕੁਛ ਨਹੀਂ। ਅਸੀਂ ਧਰਨਾ ਲਾਉਣਾ ਸੀ, ਅਸੀਂ ਇੱਕ ਦਿਨ ਪਹਿਲਾਂ ਲਾਤਾ ਵੀ ਅਸੀਂ ਕਿਸਾਨਾਂ ਦੇ ਧਰਨੇ ਵਿੱਚ ਵਿਘਨ ਨਾ ਪਾਈਏ, ਉੱਥੇ ਅਸੀਂ ਕਿਸਾਨਾਂ ਦੇ ਨਾਲ ਇੱਕੋ ਝੰਡੇ ਥੱਲੇ ਖੜੇ ਦਿਖੀਏ ਸੈਂਟਰ ਸਰਕਾਰ ਨੂੰ, ਦੇਸ਼ ਦੇ ਲੋਕਾਂ ਨੂੰ। ਮੈਂ ਅੱਜ ਤੁਹਾਡੇ ਰਾਹੀਂ ਇਹ ਵੀ ਬੇਨਤੀ ਕਰੂੰਗਾ, ਮੈਂ ਧੰਨਵਾਦੀ ਹਾਂ ਵੀ ਆਪਣਾ ਪੰਜਾਬ ਦਾ ਮੀਡੀਆ ਫਿਰ ਇਹ ਲੋਕਾਂ ਦੀ ਆਵਾਜ਼ ਚੱਕਦਾ, ਪਰ ਜਿਹੜਾ ਸੈਂਟਰ ਦਾ ਮੀਡੀਆ ਉਹ ਬਿਲਕੁਲ ਹੀ ਉਹਨੇ ਬਲੈਕਆਊਟ ਕਰ ਰੱਖਿਆ ਕਿਸਾਨਾਂ, ਕੋਈ ਉਹਨਾਂ ਸੈਂਟਰ ਦਾ ਮੀਡੀਆ ਦਾ ਇੱਕ ਸਾਜਿਸ਼ ਦੇ ਤਹਿਤ ਉਹ ਮੁੱਦੇ ਚੱਕਦਾ ਜਿਹੜੇ ਆਮ ਲੋਕਾਂ ਦੇ ਕੰਸਰਨ ਹੀ ਨਹੀਂ ਗਏ। ਡਿਸਟ੍ਰਿਕਟ ਫਾਜ਼ਿਲਕਾ ਦੇ DC ਦਫ਼ਤਰ ਦੇ ਸਾਹਮਣੇ
ਵੀ ਜਿਹੜੇ ਆਰਡੀਨੈਂਸ ਨੇ ਇਹਦਾ ਬਾਈਕਾਟ ਪੁਰਜ਼ੋਰ ਕੀਤਾ ਜਾਂਦਾ ਆਮ ਆਦਮੀ ਪਾਰਟੀ ਤੋਂ। ਤੇ ਅਸੀਂ ਇੱਕ ਹੋਰ ਬੇਨਤੀ ਕਰਾਂਗੇ ਵੀ ਇਕਜੁੱਟ ਹੋ ਕੇ ਆਮ ਆਦਮੀ ਪਾਰਟੀ ਦਾ ਸਮਰਥਨ ਕਰੀਏ ਔਰ ਅਸਲੀ ਅੱਜ ਅਸੀਂ ਖੇਤੀਬਾੜੀ ਸੰਬੰਧੀ ਜਿਹੜੇ ਆਰਡੀਨੈਂਸ ਕਿਸਾਨ ਵਿਰੋਧੀ ਮਜ਼ਦੂਰ ਵਿਰੋਧੀ ਤੇ ਆਮ ਲੋਕਾਂ ਦੇ ਵਿਰੋਧੀ ਕੇਂਦਰ ਸਰਕਾਰ ਕੋਰੋਨਾ ਦੀ ਮਹਾਮਾਰੀ ਦੌਰਾਨ ਲੈ ਕੇ ਆਈ ਹੈ। ਅੱਜ ਜਿਹੜਾ ਮੋਦੀ ਸਰਕਾਰ ਨੇ ਇਹ ਤਿੰਨ ਆਰਡੀਨੈਂਸ ਜਿਹੜੇ ਲੈ ਕੇ ਆਏ ਨੇ ਉਹਦੇ ਖਿਲਾਫ ਅਸੀਂ ਧਰਨਾ ਲਗਾਇਆ ਹੋਇਆ ਕਿ ਮੋਦੀ ਸਰਕਾਰ ਜਿਹੜੀ ਧੱਕੇ ਨਾਲ ਜਿਹੜਾ ਇਹ ਆਰਡੀਨੈਂਸ ਲੈ ਕੇ ਆਏ ਨੇ ਇਹ ਤਿੰਨੋ ਆਰਡੀਨੈਂਸ ਜਿਹੜੇ ਹੈਗੇ ਨੇ ਇਹ ਬਿਲਕੁਲ ਕਿਸਾਨ ਵਿਰੋਧੀ ਹੈਗੇ ਨੇ। ਜਿਵੇਂ ਗੱਲਾਂ ਕਰਦੇ ਨੇ MSP ਖਤਮ ਕਰ ਦੇਂਗੇ, ਕਈ ਪਾਰਟੀਆਂ ਜਿਹੜੀਆਂ ਨੇ ਖਤਮ ਕਰ ਦੇਂਗੇ, ਕੁਛ ਕਹਿੰਦੇ ਨਹੀਂ ਕਰਾਂਗੇ, ਇਹ ਤੁਹਾਨੂੰ ਮੈਂ ਦਿਖਾ ਜਾਂਗਾ, ਤੁਹਾਨੂੰ ਹੋਰ ਥੋੜ੍ਹਾ ਜਿਹਾ ਦਿਨ ਦਿਖਾ ਦੇਵਾਂਗਾ। ਇਹ ਕਹਿਣਗੇ ਵੀ ਚਿੱਟਾ ਹਾਥੀ ਹੈਗਾ ਇਹਨੂੰ ਖਤਮ ਕੀਤਾ ਜਾਵੇ। APMC ਜਿਹੜਾ ਐਕਟ ਜਿਹੜਾ ਹੈਗਾ ਬਹੁਤ ਹੀ ਅੱਛਾ ਐਕਟ ਹੈਗਾ ਜਿਹੜਾ ਕਿ ਮੰਡੀਆਂ ਦੇ ਅੰਦਰ ਰਹਿ ਕੇ ਕੰਮ ਕਰਦਾ ਹੈ, ਇੱਕ ਮੈਕਰੋ ਕੰਮ ਕਰਕੇ ਉਹ ਅੰਦਰ ਕੰਮ ਕਰਕੇ ਬੜਾ ਅੱਛੇ ਤਰੀਕੇ ਨਾਲ ਜਿਹੜੀ ਹੈਗੀ ਉਹ ਕੰਮ ਕਰਕੇ ਜਿਹੜਾ 8.5% ਜਿਹੜਾ ਟੈਕਸ ਜਿਹੜਾ ਹੈਗਾ ਉਹ ਆਪਾਂ ਸਰਕਾਰ ਨੂੰ ਦਿੰਦੇ ਹਾਂ, ਜਿਹਦੇ ਤਹਿਤ 3.5% ਜਿਹੜਾ ਉਹਦੇ ਨਾਲ ਜਿਹੜੀਆਂ ਸੜਕਾਂ ਵਗੈਰਾ ਬਣਦੀਆਂ ਨੇ, ਜਿਹੜੀਆਂ ਆਪਣੇ ਮੰਡੀ ਦੀਆਂ ਜਿਹੜੀਆਂ ਸੜਕਾਂ ਲਿੰਕ ਰੋਡਾਂ ਬਣਦੀਆਂ ਨੇ ਉਹ ਉਸ ਟੈਕਸ ਤੋਂ ਬਣਦੀਆਂ ਨੇ, ਜਿਹੜੀਆਂ ਅੱਜ ਆਪਾਂ ਕਾਰਾਂ ਕੂਰਾਂ ਤਰੀਕੇ ਆਪਣੇ ਲਈ ਫਿਰਦੇ ਹਾਂ, ਅੱਛੀ ਸੜਕਾਂ 'ਤੇ ਲਈ ਫਿਰਦੇ ਹਾਂ, ਇਹ ਸਾਰਾ ਬੰਦ ਹੋ ਜਾਏਗਾ। ਅਤੇ ਮੈਂ ਅੱਜ ਕੋਰੋਨਾ ਕਾਲ ਚੱਲ ਰਿਹਾ ਹੈਗਾ, ਪੂਰੇ ਇੰਡੀਆ ਵਿੱਚ ਕੋਰੋਨਾ ਕਾਲ ਦੀ ਮਹਾਂਮਾਰੀ ਚੱਲ ਰਹੀ ਹੈਗੀ ਹੈ, ਉਹਦੇ ਵਿੱਚ ਦੇਖੋ ਕਿਸ ਤਰ੍ਹਾਂ ਇਹ ਚੋਰ ਰਸਤੇ ਤੋਂ ਜਿਹੜਾ ਹੈਗਾ ਇਹ ਆਪਣੇ ਜਿਹੜਾ ਆਰਡੀਨੈਂਸ ਲੈ ਕੇ ਆਏ ਨੇ, ਇਹ ਉਦੋਂ ਲੈ ਕੇ ਆਇਆ ਜਾਂਦਾ ਹੈ ਜਦੋਂ ਕਿ ਪਾਰਲੀਮੈਂਟ ਬੰਦ ਹੋਈ ਪਈ ਹੋਵੇ, ਸਾਰਾ ਰਸਤੇ ਬੰਦ ਹੋਏ ਪਏ ਹੋਣ, ਉਦੋਂ ਆਰਡੀਨੈਂਸ ਲੈ ਕੇ ਆ ਜਾਂਦੇ ਨੇ। ਇਹਨਾਂ ਨੇ ਧੱਕੇ ਨਾਲ ਇਹ ਆਰਡੀਨੈਂਸ ਲੈ ਕੇ ਆਏ ਨੇ। ਦੂਜਾ ਮੈਂ ਇਹ ਕਹਿ ਰਿਹਾ ਕਿ ਇਹ ਮੈਨੂੰ ਇਸ ਗੱਲ ਦਾ ਮਨ ਕਿ ਨਾ ਚੱਲਿਆ ਜੇ ਸਿਰਫ ਇਹ ਕਿਸਾਨਾਂ ਦੀਆਂ ਜਿਹੜੀਆਂ ਹੈਗੀਆਂ ਨੇ ਇਹ ਸਮੱਸਿਆ ਹੈਗੀ ਹੈ, ਇਹ ਹਰ ਵਰਗ ਦੀ, ਚਾਹੇ ਕੋਈ ਵਪਾਰੀ ਹੈ, ਚਾਹੇ ਕੋਈ ਐਡਵੋਕੇਟ ਹੈ, ਚਾਹੇ ਕੋਈ ਡਾਕਟਰ ਹੈ, ਚਾਹੇ ਆਮ ਦੁਕਾਨਦਾਰ ਹੈਗਾ, ਉਹਨਾਂ ਸਾਰਿਆਂ ਨੂੰ ਇਹ ਉਦੋਂ ਅੱਗ ਲੱਗਣੀ ਹੈ ਜਦੋਂ ਆਪਣੀ ਜੇਬਾਂ ਤੱਕ ਪਹੁੰਚਣੀਆਂ ਨੇ, ਉਦੋਂ ਆਪਣੀ ਰਸੋਈ ਤੱਕ, ਆਪਣੇ ਘਰਾਂ ਤੱਕ ਪਹੁੰਚਣੀ ਹੈਗੀ ਹੈ, ਇਹ ਸਾਰਿਆਂ ਦੇ ਘਰ ਤੱਕ ਪਹੁੰਚਣੀ ਹੈ। ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੂੰ, ਸਵੇਰੇ ਬ੍ਰੈਕਫਾਸਟ ਤੋਂ ਲੈ ਕੇ ਰਾਤ ਤੱਕ ਖਾਣੇ ਤੱਕ ਜਿਹੜਾ ਹੈਗਾ ਉਹ ਆਪਾਂ ਕਿਸਾਨ ਦਾ ਬਣਾਇਆ ਹੋਇਆ ਜਿਹੜਾ ਆਪਣੀ ਫਸਲ ਆ ਗਈ ਉਹ ਆਪਾਂ ਖਾਂਦੇ ਹੈਗੇ ਹਾਂ। ABN ਨਿਊਜ਼ ਚੈਨਲ ਦੇਖਣ ਵਾਲੇ ਸਭੀ ਦਰਸ਼ਕੋਂ ਸੇ ਹਮ ਅਪੀਲ ਕਰਤੇ ਹੈ ਕਿ ABN ਨਿਊਜ਼ ਚੈਨਲ ਪਰ ਐਸੀ ਲੇਟੈਸਟ ਖਬਰੇਂ ਦੇਖਣੇ ਕੇ ਲੀਏ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰਨਾ ਨਾ ਭੁਲੇ। ਜੈ ਹਿੰਦ, ਜੈ ਭਾਰਤ।